ਸਤਿ ਸ਼੍ਰੀ ਅਕਾਲ ਜੀ, ਅਸੀਂ ਬਲਬੀਰ ਸਟੋਰ ਪੋਸਟ ਆਫਿਸ ਚੌਂਕ ਮਾਡਲ ਟਾਊਨ ਲੁਧਿਆਣਾ ਤੋਂ ਅੱਜ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਵਾਸਤੇ ਬਿਲਕੁਲ ਲੇਟੈਸਟ ਕਲੈਕਸ਼ਨ, ਜਿਹਦੇ 'ਚ ਕਿ ਅੱਜ ਅਸੀਂ ਤੁਹਾਨੂੰ ਕੁਛ ਸੈਮੀ ਸਟਿਚ ਦੇ ਵਿੱਚ ਦਿਖਾਵਾਂਗੇ। ਸੈਮੀ ਫੋਰਮਲ ਆਈਟਮਾਂ ਨੇ, ਮਤਲਬ ਸੈਮੀ ਸਟਿਚ ਨੇ ਔਰ ਸੈਮੀ ਫੋਰਮਲ ਨੇ, ਕੁਛ ਰੈਡੀਮੇਡ ਨੇ, ਕੋਟਨ ਦੇ ਵਿੱਚ ਨੇ, ਮਤਲਬ ਐਕਸਕਲੂਸਿਵ ਚੀਜ਼ਾਂ ਨੇ ਸਾਰੀਆਂ। ਜਿਵੇਂ ਅੱਜ ਕੱਲ੍ਹ ਮੌਸਮ ਗਰਮੀ ਦਾ ਚੱਲ ਰਿਹਾ, ਉਹਦੇ ਅਕੋਰਡਿੰਗ ਹੀ ਤੁਹਾਨੂੰ ਆਰਟੀਕਲ ਦਿਖਾਵਾਂਗੇ, ਕਿਉਂਕਿ ਇਹਦੇ 'ਚ ਸਾਡੇ ਕੋਲ ਡੇਲੀ ਕੁਛ ਨਾ ਕੁਛ ਚੇਂਜ ਆਉਂਦੀਆਂ ਨੇ। ਕਦੇ ਮਸਲੀਨ ਦੇ ਆਈਟਮ ਆ ਜਾਂਦੀਆਂ ਨੇ, ਕਦੇ ਕੋਟਨ ਔਰਗੈਂਜ਼ਾ ਆ ਜਾਂਦੀ ਹੈ, ਕਦੇ ਕੁਛ ਮਲਦ ਕੋਟਨ ਦੇ ਵਿੱਚ ਆਈਟਮ ਆ ਜਾਂਦੀਆਂ ਨੇ। ਉਹਦੇ ਵਿੱਚੋਂ ਤਕਰੀਬਨ ਅਸੀਂ 20 ਜਾਂ 22 ਦੇ ਆਸ ਪਾਸ ਫੀਸ ਜਿਹੜੇ ਚੀਜ਼ਾਂ ਨਵੀਆਂ ਨੇ ਉਹ ਕਸਟਮਰ ਨੂੰ ਸ਼ੋਅ ਕਰਦੇ ਨੇ, ਜੋ ਨਵਾਂ ਮਾਲ ਸਾਡੇ ਕੋਲ ਉਤਰਦਾ ਵਾ, ਠੀਕ ਹੈ ਜੀ। ਅਤੇ ਇਹਨਾਂ ਦੀ ਬੁਕਿੰਗ ਵਾਸਤੇ ਆਪਾਂ ਤੁਹਾਨੂੰ 3 ਨੰਬਰ ਦਿਖਾਉਂਦੇ ਹਾਂ ਜੀ, ਹਮੇਸ਼ਾ ਇਹ ਸਾਡੇ 3 ਨੰਬਰ ਨੇ ਸਟੋਰ ਦੇ ਜੀ। 3 ਨੰਬਰਾਂ 'ਤੇ ਵਟਸਐਪ ਚੱਲਦਾ ਵਾ, ਤੁਸੀਂ ਇੱਥੇ ਵਟਸਐਪ ਕਾਲ ਵੀ ਕਰ ਸਕਦੇ ਹੋ, ਦੂਜੀ ਕਾਲ ਵੀ ਕਰ ਸਕਦੇ ਹੋ। ਆਲ ਓਵਰ ਇੰਡੀਆ 'ਚ ਆਪਣੀ ਸ਼ਿਪਮੈਂਟ ਹੈਗੀ, ਕਿਤੇ ਵੀ ਤੁਸੀਂ ਬੈਠ ਕੇ, ਅਗਰ ਤੁਸੀਂ ਇੰਡੀਆ 'ਚ ਬੈਠੇ ਹੋ ਤਾਂ ਆਪਾਂ 3 ਤੋਂ 4 ਦਿਨ 'ਚ ਪਾਰਸਲ ਪਹੁੰਚ ਜਾਂਦਾ। ਆਊਟ ਆਫ ਇੰਡੀਆ ਤੁਸੀਂ ਅਗਰ ਮੰਗਾਉਣਾ ਚਾਹੁੰਦੇ ਹੋ ਤਾਂ ਤਕਰੀਬਨ 1 ਹਫ਼ਤੇ ਦੇ ਵਿੱਚ ਪਾਰਸਲ ਪਹੁੰਚ ਜਾਂਦਾ। ਸੁਨੀਤਾ ਜੀ, ਅਮਰਿਤ ਜੀ, ਸਤਿ ਸ਼੍ਰੀ ਅਕਾਲ ਜੀ, ਕਮਲ ਜੀ, ਸਤਿ ਸ਼੍ਰੀ ਅਕਾਲ ਜੀ, ਪਿੰਕੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਬਾਕੀ ਤੁਸੀਂ ਨਾ ਜਦੋਂ 3 ਨੰਬਰਾਂ 'ਤੇ ਕੁਛ ਵੀ ਆਪਣਾ ਗੱਲਬਾਤ ਕਰਕੇ ਪੂਰਾ ਸਿਸਟਮ ਸਮਝ ਸਕਦੇ ਹੋ ਕਿ ਪਾਰਸਲ ਤੁਸੀਂ ਕਿੱਦਾਂ ਮੰਗਾਉਣਾ, ਪੇਮੈਂਟ ਤੁਸੀਂ ਕਿੱਦਾਂ ਕਰਨੀ ਆ। ਸੁਖਵਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਫਸਟ ਪੀਸ ਦਿਖਾ ਰਹੇ ਹਾਂ ਅਸੀਂ, ਗਾਜ਼ਰੀ ਕਲਰ ਦੇ ਵਿੱਚ ਹੈ, ਗਾਜ਼ਰੀ ਪਿੰਕ ਕਲਰ ਹੈ। ਇਹ ਸ਼ਰਟ ਸੈਮੀ ਸਟਿਚ ਹੈ, ਪਲੇਨ ਫੈਬਰਿਕ ਹੈ, ਮਤਲਬ ਸਾਈਜ਼ 38, 40, 42, 44, 46 ਤੱਕ ਬਣ ਜਾਏਗਾ ਆਰਾਮ ਨਾਲ। ਇਹਦੇ ਨੀਚੇ ਇਸ ਤਰ੍ਹਾਂ ਕੋਟਨ ਦੀ ਵਾਈਟ ਲੇਸ ਹੈ, ਸਮਰਿਸ਼ ਕੋਨਸੈਪਟ ਹੈ, ਨੀਚੇ ਘੇਰੇ ਉੱਤੇ ਸਾਰੇ ਇਸ ਤਰ੍ਹਾਂ ਆਰੀ ਦੇ ਨਾਲ ਕੰਮ ਕੀਤਾ, ਹਲਕਾ ਹਲਕਾ ਵਾਈਟ ਪਰਲ ਹੈ, ਫਿਰ ਉੱਪਰ ਇਸ ਤਰ੍ਹਾਂ ਦੇ 'ਚ ਪੈਨਲ ਆਏਗਾ ਸਾਈਡਾਂ ਉੱਤੇ ਵਿੱਚ, ਉੱਪਰ ਵੀ ਸ਼ੇਪ ਨੈੱਕ ਆਏਗਾ, ਫੁੱਲ ਬਾਜ਼ੂ ਹੈ, ਅਤੇ ਬੈਕ ਇਹਦੀ ਪਲੇਨ ਆਏਗੀ, ਬੈਕ 'ਤੇ ਵੀ ਸਿਰਫ ਲੇਸ ਆਏਗੀ। ਇਹਦੀ ਬੋਟਮ ਦਾ ਪਲੇਨ ਫੈਬਰਿਕ ਹੈ, ਬਿਲਕੁਲ ਨਵੀਂ ਆਈਟਮ ਹੈ ਜੀ। ਇਹਦੇ ਦੁਪੱਟਾ ਆਏਗਾ ਆਫ ਵਾਈਟ, ਉਹਦੇ 'ਤੇ ਉੱਤੇ ਆਰੀ ਦਾ ਆਪਣਾ ਪ੍ਰਿੰਟਿੰਗ ਹੈ, ਪਹਿਲਾਂ ਬਰਸ਼ਿੰਗ ਦੀ, ਫਿਰ ਉਹਦੇ ਉੱਤੇ ਆਰੀ ਹੈ, ਨਾਲ ਨਾਲ ਵਾਈਟ ਪਰਲ ਹੈ, ਚਾਰੇ ਪਾਸੇ ਕੋਟਨ ਦੀ ਲੇਸ ਹੈ। ਆਹ ਦੇਖੋ ਲੁੱਕ ਕਿੰਨੀ ਪਿਆਰੀ ਹੈ। ਇਹ ਆਲਮੋਸਟ ਮੇਰੇ ਖਿਆਲ ਸਿੰਗਲ ਸਿੰਗਲ ਪੀਸ ਆਏ ਨੇ ਸਾਰੇ ਜੀ, ਬਹੁਤ ਰੀਜ਼ਨੇਬਲ ਔਰ ਬਹੁਤ ਪਿਆਰਾ ਆਰਟੀਕਲ ਹੈ ਜੀ। ਇਹਦਾ ਆਈਟਮ ਨੰਬਰ 1 ਹੈ, ਪ੍ਰਾਈਸ ਪਏਗਾ ਸਿਰਫ 5250 ਰੁਪਏ ਆਪਾਂ ਨੂੰ ਪਏਗਾ ਜੀ ਇਹਦਾ ਰੇਟ। ਨੈਕਸਟ ਚਲੋ ਬੇਟਾ, ਜਿਹੜਾ ਤੁਹਾਨੂੰ ਦੂਸਰਾ ਕੋਨਸੈਪਟ ਦਿਖਾ ਰਹੇ ਹਾਂ, ਇਹਦੇ 'ਚ ਤੁਹਾਨੂੰ ਦੂਜਾ ਕਲਰ ਦੇ ਰਿਹਾ ਸੀ, ਮਤਲਬ ਜੀ 'ਚ ਬਹੁਤ ਸੋਹਣਾ ਪੀਸ ਹੈ ਵੀ, ਕਲਰ ਬਹੁਤ ਪਿਆਰਾ। ਇਹ ਹੈਗਾ ਆਈਸ ਬਲੂ ਕਲਰ ਜੀ, ਉਹ ਸੀਗਾ ਗਾਜ਼ਰੀ ਪਿੰਕ। ਹਾਂ ਦੇਖੋ ਕਲਰ ਕਿੰਨਾ ਪਿਆਰਾ ਜੀ ਇਹਦਾ, ਬਲੂਸ਼ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਇਹਦੇ ਵੀ ਸੇਮ ਉੱਦਾਂ ਹੀ ਲੇਸ ਹੈ, ਵਾਈਟ ਐਮਬਰਾਇਡਰੀ ਹੈ, ਉਹਦੇ 'ਤੇ ਵਾਈਟ ਪਰਲ ਦਿੱਤੇ ਨੇ। ਇਹ ਦੇਖੋ ਇਸ ਤਰ੍ਹਾਂ ਲੁੱਕ ਆਏਗੀ, ਦਿਓ ਜੀ ਫੁੱਲ ਬਾਜ਼ੂ, ਬਹੁਤ ਪਿਆਰੀ ਆਈਟਮ ਹੈ ਜੀ ਇਹ। ਜਿਵੇਂ ਆਪਾਂ ਰੂਟੀਨ 'ਚ ਵੀ ਪਾਉਣਾ ਨਾ ਚੀਜ਼, ਕਿਸੇ ਦੇ ਘਰੇ ਜਾਣਾ ਜਾਂ ਮਾੜਾ ਮੋਟਾ ਕਿਤੇ ਬਾਹਰ ਅੰਦਰ ਜਾਣਾ ਜਾਂ ਗੁਰਦੁਆਰਾ ਸਾਹਿਬ ਜਾਣਾ ਜਾਂ ਮੰਦਰ ਜਾਣਾ, ਮਤਲਬ ਚੀਜ਼ਾਂ ਵਧੀਆ ਨੇ, ਪਾ ਸਕਦੇ ਆਪਾਂ ਇਹਨਾਂ ਨੂੰ। ਹਾਂਜੀ ਦੀਦੀ, ਵੀਡੀਓ ਸ਼ੇਅਰ ਕਰ ਦਿਆ ਕਰੋ, ਥੈਂਕ ਯੂ ਜੀ। ਸਤਿ ਸ਼੍ਰੀ ਅਕਾਲ ਜੀ ਪਿੰਕੀ, ਸਤਿ ਸ਼੍ਰੀ ਅਕਾਲ ਜੀ ਦੀਪਿਕਾ, ਸਤਿ ਸ਼੍ਰੀ ਅਕਾਲ ਜੀ ਸਤਿਆਵਾ ਸਾਹਿਬ। ਦੁਪੱਟਾ ਇਹਦੇ ਨਾਲ ਵੀ ਕੰਟਰਾਸਟ ਹੈਗਾ, ਦੇਖੋ ਇੱਦਾਂ ਜੀ, ਵਾਕਈ ਗੱਲ ਬਹੁਤ ਸੋਹਣੀ ਆਈਟਮ ਹੈਗੀ ਹੈ। ਦੁਪੱਟੇ ਦੇ ਉੱਤੇ ਨਾਲ ਲੇਸਿਸ ਹੈ, ਔਰਗੈਂਜ਼ਾ ਜੋਰਡਨ ਦੀ ਚੁੰਨੀ ਹੈ, ਬਰਸ਼ਿੰਗ ਹੈ, ਉੱਤੇ ਆ ਰਹੀ ਹੈ, ਨਾਲ ਨਾਲ ਪਰਲ ਹੈ। ਦਿਓ ਜੀ ਪ੍ਰਾਈਜ਼ ਬੇਟਾ ਕੀ ਹੈ, 2 ਨੰਬਰ ਆਈਟਮ, ਰੇਟ ਇਹਦਾ ਵੀ 5250 ਰੁਪਈਏ, ਵਾਕਈ ਚੀਜ਼ ਬਹੁਤ ਪਿਆਰੀ ਹੈ ਜੀ ਇਹਦੀ। ਨੈਕਸਟ ਚਲੋ ਜੀ, ਉਹਨੂੰ ਮਾਰਿਆ ਪਿਓਰ ਮਸਲੀਨ ਦੇ ਉੱਤੇ ਪਾਕਿਸਤਾਨੀ ਆਈਟਮ ਆਈ ਹੈ। ਤੁਸੀਂ ਮੋਸਟਲੀ ਪਹਿਲਾਂ ਪਾਕਿਸਤਾਨੀ ਪੀਸ ਦੇਖ ਲਓਗੇ ਐਮਬਰਾਇਡਰੀ ਵਾਲੇ, ਠੀਕ ਹੈ ਜੀ। ਇਹ ਬਿਨਾਂ ਐਮਬਰਾਇਡਰੀ ਤੋਂ ਆਈਟਮ ਆਈ ਆ ਪਾਕਿਸਤਾਨੀ ਮੇਰੇ ਕੋਲ, ਸਿੰਗਲ ਸਿੰਗਲ ਪੀਸ ਹੈ ਨਾ। ਇਹ ਵੀ ਤੁਹਾਨੂੰ 2 ਪੀਸ ਦਿਖਾਵਾਂਗੇ, ਪਿਓਰ ਮਸਲੀਨ ਲਾਈਟ ਬਲੂ ਕਲਰ ਦਾ, ਇਹ ਆਈਸ ਬਲੂ ਆਪਣਾ ਆਸਮਾਨੀ ਬਲੂ ਕਲਰ ਜਿਹੜਾ ਆਉਂਦਾ ਨਾ, ਉਹਦੇ ਨੀਚੇ ਪਲਾਜ਼ੋ ਹੈ, ਇਹਦੇ ਨੀਚੇ ਇਸ ਤਰ੍ਹਾਂ ਲੇਸ ਦਿੱਤੀ ਹੋਈ ਹੈ, ਬਹੁਤ ਪਿਆਰਾ ਆਈਟਮ। ਅਲੱਗ ਅਲੱਗ ਨੰਬਰ ਨੇ ਨਾ, ਕੋਈ ਨਾ ਬੇਟੇ। ਇਹ ਨਾਲ ਮਸਲੀਨ ਦੀ ਸ਼ਰਟ ਆਏਗੀ, ਇਹਦਾ ਨੀਚੇ ਜਿਹੜਾ ਘੇਰਾ ਆਏਗਾ ਆਫ ਵਾਈਟ ਆਏਗਾ, ਉੱਪਰ ਆਏਗਾ ਬਲੂ ਕਲਰ, ਬਿਲਕੁਲ ਸਿੰਪਲ ਸੋਬਰ ਐਕਸਕਲੂਸਿਵ ਚੀਜ਼ ਹੈ ਜੀ ਵਾਲੀ। ਇਹ ਤੁਸੀਂ ਇੱਥੇ ਚੀਜ਼ਾਂ ਬੁਟੀਕਾਂ ਤੋਂ ਬਣਨੀਆਂ 'ਚੋਂ ਨਹੀਂ ਬਣ ਸਕਦੀਆਂ ਜੀ। ਇਹ ਸਟਿਚ ਪੀਸ ਹੈ ਜੀ ਇਹਦਾ, ਦੇਖੋ ਕਲਰ ਕਿੰਨਾ ਪਿਆਰਾ, ਨਾਲ ਵਾਈਟ ਦਾ ਕੋਂਬੀਨੇਸ਼ਨ ਹੈ, ਉਸ ਤਰ੍ਹਾਂ ਹੀ ਡਾਈਂਗ ਦੇ ਵਿੱਚ ਵਾਈਟ ਨੇ, ਨੀਚੇ ਬਾਜ਼ੂ ਦੇ ਉੱਤੇ ਲੇਸਿਸ ਆ ਗਈਆਂ, ਅਤੇ ਦੁਪੱਟਾ ਵੀ ਨਾਲ ਇਹਦੇ 'ਚ ਮਸਲੀਨ ਦਾ ਹੀ ਦੁਪੱਟਾ ਆਏਗਾ। ਦੁਪੱਟੇ ਦੇ ਪੱਲੇ ਆਣਗੇ ਆਫ ਵਾਈਟ, ਸੈਂਟਰ ਦੇ ਵਿੱਚ ਬੜੇ ਇਕੱਠਾ ਕਰਦਾ ਨਾ ਬਲੂ ਕਲਰ, ਨਾਲ ਇਹਦੇ ਬਲੂ ਕਲਰ ਆ ਜਾਏਗਾ, ਚਾਰੇ ਪਾਸੇ ਕੋਟਨ ਦੀ ਲੇਸ ਆ ਜਾਏਗੀ। ਆਹ ਲੁੱਕ ਆਏਗੀ ਪੂਰੇ ਆਰਟੀਕਲ ਦੀ। ਇਹ ਜੀ ਤੁਹਾਨੂੰ 2 ਕਲਰ ਸ਼ੋਅ ਕਰਾਂਗੇ, ਦੋਨੇ ਪੀਸ ਬਹੁਤ ਸੋਹਣੇ ਨੇ। ਇਹ ਹੈਗਾ ਆਈਸ ਬਲੂ ਨਾਲ ਆਪਣਾ ਅਸਮਾਨੀ ਬਲੂ, ਸੋਰੀ ਅਸਮਾਨੀ ਬਲੂ ਦੇ ਨਾਲ ਆਫ ਵਾਈਟ, ਆਈਟਮ ਨੰਬਰ 3, ਪ੍ਰਾਈਸ ਪਏਗਾ ਇਹਦਾ 4320 ਰੁਪਈਏ। ਦੂਜਾ ਕਲਰ ਇਹ 'ਚ ਆਏਗਾ ਲਾਈਮ ਕਲਰ, ਬਹੁਤ ਪਿਆਰਾ ਕਲਰ ਆਈ, ਉਹ ਵੀ ਸਮਰਿਸ਼ ਕਲਰ ਹੈ। ਆਹ ਦੇਖੋ ਸਾਡੇ ਕੋਲ ਡੇਲੀ ਮਾਲ ਨਵਾਂ ਆਉਣਾ ਜੀ, ਤੁਸੀਂ ਬੇਸ਼ੱਕ ਸ਼ੋਪ 'ਤੇ ਚੱਕਰ ਲਾਓ ਇੱਕ ਵਾਰੀ। ਅਮਰਜੀਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ, ਰਿਤੂ ਜੀ, ਸਤਿ ਸ਼੍ਰੀ ਅਕਾਲ ਜੀ, ਰਿਸ਼ਭ ਜੀ, ਸਤਿ ਸ਼੍ਰੀ ਅਕਾਲ ਜੀ, ਕਾਟਾ ਸਾਹਿਬ, ਸਤਿ ਸ਼੍ਰੀ ਅਕਾਲ। ਆਹ ਦੇਖੋ ਜੀ ਲਾਈਮ ਗ੍ਰੀਨ ਕਲਰ ਦੀ ਨਾਲ ਇਸ ਤਰ੍ਹਾਂ ਬੋਟਮ ਆਏਗੀ ਨਸਲੀਨ ਦੇ ਵਿੱਚ ਹੀ, ਉਸ ਤਰ੍ਹਾਂ ਹੀ ਆਫ ਵਾਈਟ ਸ਼ਰਟ ਦਾ ਘੇਰਾ, ਇਹਨੂੰ ਬੋਲਦੇ ਨੇ 0-100 ਡਾਇੰਗ ਹੈ, ਇਹਦੇ ਜੁਆਇੰਟ ਆਪਾਂ ਨਜ਼ਰ ਨਹੀਂ ਆਉਂਦਾ ਹੁੰਦਾ। ਉੱਪਰ ਲਾਈਮ ਗ੍ਰੀਨ ਆ ਗਿਆ ਲਈ ਹਲਕੀ ਜਿਹੀ ਲੇਸ ਆ ਗਈ, ਉੱਪਰ ਬਟਨ ਆ ਗਏ, ਇਸ ਤਰ੍ਹਾਂ ਹੀ ਫੁੱਲ ਬਾਜ਼ੂ ਆ ਗਏ,
ਅਤੇ ਉਸ ਤਰ੍ਹਾਂ ਹੀ ਨਾਲ ਦੁਪੱਟਾ ਪਿਓਰ ਟੋਟਲ ਮਸਲੀਨ ਦੇ ਵਿੱਚ ਹੈ, ਸ਼ਰਟ ਬੋਟਮ ਅਤੇ ਦੁਪੱਟਾ ਵੀ ਬਹੁਤ ਪਿਆਰਾ ਨਾਲ ਗਈ ਦੁਪੱਟੇ ਉਸ ਤਰ੍ਹਾਂ ਪੱਲੇ ਔਫ ਵਾਈਟ ਆ ਗਏ, ਲੇਸੀ ਦਾ ਗਈ ਸੈਂਟਰ ਦੇ ਵਿੱਚ ਗ੍ਰੀਨ ਕਲਰ ਆ ਗਿਆ, ਵੈਰੀ ਐਕਸਕਲੂਸਿਵ ਪੀਸ। ਸਾਈਜ਼ ਉਹੀ 38-40-42 ਆਪਾਂ ਨੂੰ ਮਿਲ ਜਾਣਗੇ ਜੀ। ਆਈਟਮ ਨੰਬਰ 4 ਆ, ਪ੍ਰਾਈਜ਼ ਪਏਗਾ 4320 ਰੁਪਈਏ ਜੀ, 4320 ਓਨਲੀ। ਲਓ ਜੀ ਕਿਹਾ ਕੋਨਸੈਪਟ ਆਏਗਾ ਸਾਰੀ ਇਸ ਥਾਂ। ਇਹ ਆਪਣਾ ਪਿਓਰ ਜਿਹੜਾ ਚਨੌਨ ਦੇ ਉੱਤੇ ਆਈਟਮ ਆਈ ਹੈ, ਰੈਡੀਮੇਡ ਪੀਸ ਆ ਜੀ ਵਾਲਾ। ਇਹ ਸਾਡੇ ਕੋਲ ਬਹੁਤ ਡਿਮਾਂਡ ਰਹਿੰਦੀ ਇਹਦੀ, ਬਹੁਤ ਰੀਜ਼ਨੇਬਲ ਡਿਜ਼ਾਈਨ ਆ ਉਹਦੇ 'ਤੇ, ਅਤੇ ਡੋਰੀ ਦਾ ਕੰਮ ਹੈ, ਗੋਟੇ ਪੱਤੀ ਦਾ ਕੰਮ ਹੈ ਨਾਲ ਇਹਦੇ ਸਾਰਾ। ਇਹ ਦੇਖੋ ਨੀਚੇ ਗਰਾਰੇ 'ਤੇ ਕੰਮ ਆਏਗਾ, ਪੂਰਾ ਫਰੰਟ ਬੈਕ ਹੈਵੀ ਕੰਮ ਕੀਤਾ ਹੋਇਆ। ਕਲਰ ਹੀ ਪਹਿਲੀ ਗੱਲ, ਕਲਰ ਹੀ ਬਹੁਤ ਸੋਹਣਾ, ਲਾਈਲੈਕ ਮੋਵ ਕਲਰ ਹੈ, ਪ੍ਰੋਪਰ ਮੋਵ ਕਲਰ ਹੁੰਦਾ। ਸ਼ਰਟ ਦਾ ਘੇਰਾ ਆ ਗਿਆ, ਡੋਰੀ ਦਾ ਕੰਮ ਹੈ, ਗੋਟੇ ਪੱਤੀ ਦੀ ਸੈਟਿੰਗ ਹੈ, ਵਿੱਚ ਬੂਟੀ ਆਏਗੀ, ਉੱਪਰ ਰਾਊਂਡਿੰਗ ਨੈੱਕ ਆਏਗਾ, ਅਤੇ ਨਾਲ ਇਹਦੇ ਇਸ ਤਰ੍ਹਾਂ ਹੀ ਫੁੱਲ ਬਾਜ਼ੂ ਬਣ ਗਏ। ਦੇਖੋ ਇਹ ਸ਼ਰਟ ਆ ਗਈ ਨਾ ਇੱਥੋਂ, ਆ ਨੀਚੇ ਲੋਅਰ 'ਤੇ ਕੰਮ ਆ ਗਿਆ, ਫੁੱਲ ਬਾਜ਼ੂ ਆ ਗਈ, ਦੁਪੱਟਾ ਵੀ ਉਹਦੇ ਨਾਲ ਦਿਖਾਓ। ਮਤਲਬ ਤੁਸੀਂ ਆਪਾਂ ਜਜਮੈਂਟ ਨਹੀਂ ਕਰ ਸਕਦੇ। ਦੇਖੋ ਇੱਦਾਂ ਨਾ ਸੂਟ ਸਟਿਚ ਕਰਾਉਣਾ ਹੋਵੇ, ਮੇਰੇ ਖਿਆਲ ਅੱਛਾ ਬੁਟੀਕ ਵਾਲਾ ਜਾਂ ਟੇਲਰ 2-2.5 ਹਜ਼ਾਰ ਤੋਂ ਘੱਟ ਤੋਂ ਘੱਟ ਤੋਂ ਨਹੀਂ ਲਏਗਾ ਪੈਸੇ ਜੀ। ਫਿਰ ਦੁਪੱਟੇ ਦੇ ਚਾਰੇ ਪਾਸੇ ਐਮਬਰਾਇਡਰੀ ਵੀ ਹੈ, ਬੂਟੀ ਵੀ ਹੈ, ਫੈਬਰਿਕ ਚਨੌਨ ਚਫੋਨ ਦਾ ਫੁੱਲ ਸਟਿਚ ਕੋਨਸੈਪਟ ਹੈ। ਸਾਈਜ਼ ਆਪਾਂ ਨੂੰ 38-40-42 ਈਜ਼ੀਲੀ ਮਿਲ ਜਾਣਾ। ਆਈਟਮ ਨੰਬਰ 5 ਸਿਰਫ 4460 ਰੁਪਏ ਨਿਕਲਿਆ। ਇਹ 'ਚ ਵੀ ਤੁਹਾਨੂੰ ਦੋ ਕਲਰ ਸ਼ੋਅ ਕਰਾਂਗੇ, ਲੇਕਿਨ ਦੋਨਾਂ ਦੇ ਨੰਬਰ ਅਲੱਗ ਅਲੱਗ ਨੇ ਜੀ ਇਹਦੇ 'ਚ। ਸਿਮਰਨ ਕੌਰ ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਤਿ ਸ਼੍ਰੀ ਅਕਾਲ ਜੀ। ਗਰਗ ਸਾਹਿਬ ਜੀ, ਬੀਨਾ ਸ਼ਰਮਾ ਜੀ ਸਤਿ ਸ਼੍ਰੀ ਅਕਾਲ ਜੀ, ਗੁਰ ਵਾਲੀਆ। ਔਫ ਵਾਈਟ ਕਲਰ ਬਹੁਤ ਡਿਮਾਂਡ ਆ ਆਈਟਮ ਦੀ ਸਾਡੇ ਕੋਲ ਜੀ ਇਹਦੇ 'ਚ। ਆਹ ਦੇਖੋ ਜ਼ਿਗਜ਼ੈਗ ਐਮਬਰਾਇਡਰੀ ਆ ਗਈ, ਗੋਟੇ ਦੀ ਡੋਰੀ ਦੇ ਨਾਲ ਨੀਚੇ ਬਾਰਡਰ ਆ ਗਿਆ, ਉਹਦੇ ਉੱਪਰ ਐਮਬਰਾਇਡਰੀ ਆ ਗਈ, ਫਿਰ ਨੈੱਕ ਆਏਗਾ, ਚਨੌਨ ਛਫੋਨ ਦਾ ਫੈਬਰਿਕ ਹੈ, ਫੁੱਲ ਸਟਿਚ ਆਈਟਮ ਹੈ, ਨੀਚੇ ਘੇਰੇ 'ਤੇ ਕੰਮ ਆਏਗਾ, ਬੂਟੀ ਆਏਗੀ, ਫੁੱਲ ਬਾਜ਼ੂ ਨਾਲ ਰਾਊਂਡਿੰਗ ਨੈੱਕ ਆਏਗਾ। ਮਤਲਬ ਰੈਡੀ ਟੂ ਵੇਅਰ ਆਈਟਮ ਹੈ ਜੀ, ਸਭ ਕੁਛ ਲਾਈਨਿੰਗ ਵਗੈਰਾ ਸਭ ਕੁਛ ਨੀਚੇ ਲੱਗੀ ਹੋਈ ਆ। ਦੁਪੱਟਾ ਖੋਲ੍ਹੋ ਬੇਟਾ, ਜਿਹੜਾ ਦੁਪੱਟਾ ਵੀ ਬਹੁਤ ਪਿਆਰਾ, ਚਨੌਨ ਛਫੋਨ ਦਾ ਦੁਪੱਟਾ, ਚਾਰੇ ਪਾਸੇ ਬਾਰਡਰ ਹੈ, ਲੁੱਕ ਆਏਗੀ ਪੂਰੇ ਆਰਟੀਕਲ ਦੀ। ਆਈਟਮ ਨੰਬਰ 6 ਆ, ਪ੍ਰਾਈਜ਼ ਇਹਦਾ ਪਏਗਾ 4460 ਰੁਪਏ ਸਿਰਫ। ਪਹਿਲਾ ਕਲਰ ਸੀਗਾ ਚਮੋਵ, ਦੂਜਾ ਹੈਗਾ ਕਰੀਮ ਕਲਰ। ਲਓ ਜੀ ਜਿਹੜਾ ਤੁਹਾਨੂੰ ਤੀਸਰਾ ਦਿਖਾ ਰਿਹਾ, ਉਹਦੇ ਵੀ ਤੁਹਾਨੂੰ ਦੋ ਕਲਰ ਅਲੱਗ ਅਲੱਗ ਸ਼ੋਅ ਕਰ ਰਿਹਾ ਜੀ। ਇਹ ਗਰਾਰਾ ਆਏਗਾ ਜੀ, ਪਿਓਰ ਚਨੌਨ ਛਫੋਨ ਦਾ ਬੇਬੀ ਆਪਣਾ ਪੀਚ ਕਲਰ ਹੈ ਜੀ ਵਾਲਾ। ਇਹ ਔਰਗੈਂਜ਼ਾ ਜੋਰਜੈਟ ਆ ਜੀ, ਇਹ ਨਵਾਂ ਫੈਬਰਿਕ ਲਾਂਚ ਹੋਇਆ ਔਰਗੈਂਜ਼ਾ ਜੋਰਜੈਟ। ਸਿੰਗਲ ਸਿੰਗਲ ਪੀਸ ਨੇ ਇਹ 'ਚ, ਕੋਈ ਨਾ ਬੇਟੇ ਕੋਈ ਗੱਲ ਚੱਲਣ ਦੇ। ਇਹ ਨੀਚੇ ਗਰਾਰੇ ਦੇ ਉੱਤੇ ਤੁਸੀਂ ਸਾਰਾ ਕੰਮ ਦੇਖਿਆ ਜੀ ਵਾਲਾ। ਆਏਗੀ ਸ਼ਰਟ ਉਹਦੇ ਉੱਪਰ, ਔਰਗੈਂਜ਼ਾ ਜੋਰਜੈਟ ਦੀ ਸ਼ਰਟ ਆ, ਨੀਚੇ ਬਾਰਡਰ ਆ ਗਿਆ, ਨਾਲ ਲੈਦਰ ਪੱਟੀ ਦਾ ਕੰਮ ਆਏਗਾ। ਦੇਖੋ ਬੂਟੀ ਵਾਲੀ ਸਾਰੀ ਡੋਰੀ ਦੀ ਨਾਲ ਨਾਲ ਕਾਮਦਾਨੀ ਮੁਕੇਸ਼ ਦੀ ਲੁੱਕ ਹੈ, ਪੈਨਲ ਆ ਗਿਆ ਸਾਈਡਾਂ ਉੱਤੇ, ਅਤੇ ਨਾਲ ਉੱਪਰ ਕੁੜਤਾ ਪੱਟੀ ਨੈੱਕ ਆ ਗਿਆ। ਦੁਪੱਟਾ ਖੋਲ੍ਹੋ ਬੇਟੇ, ਇਹ ਟੋਟਲ ਸਾਰਾ ਡੋਰੀ ਦਾ ਕੰਮ ਹੈ, ਨਾਲ ਇਹਦੇ 'ਚ ਗੋਟਾ ਪੱਤੀ ਆ, ਨਾਲ ਲੈਦਰ ਦਾ ਕੰਮ ਹੈ, ਦੁਪੱਟਾ ਵੀ ਇਹਦਾ ਬਾਕੀ ਹੀ ਐਕਸਕਲੂਸਿਵ ਦੁਪੱਟਾ। ਦੇਖੋ ਇਸ ਤਰ੍ਹਾਂ ਚਾਰੇ ਪਾਸੇ ਇੱਕ ਤਾਂ ਲੇਸ ਆ ਗਈ, ਇਸ ਤਰ੍ਹਾਂ ਫਿਰ ਜੁਆਇੰਟ ਆ ਗਿਆ ਲੇਸ ਦਾ, ਇਹ ਕੋਰਨਰ ਐਮਬਰਾਇਡਰੀ ਆ ਗਈ, ਬੂਟੇ ਆ ਗਏ, ਫੋਰ ਸਾਈਡ 'ਤੇ ਪੂਰੀ ਐਮਬਰਾਇਡਰੀ ਆ ਗਈ ਦੁਪੱਟੇ 'ਤੇ। ਇਹ ਬੇਬੀ ਪੀਚ ਕਲਰ ਹੈ ਜੀ ਇਹਦਾ, ਰੈਡੀ ਟੂ ਆਈਟਮ ਹੈ ਜੀ, ਰੈਡੀ ਟੂ ਵੇਅਰ। ਸਾਈਜ਼ ਬਣੇਗਾ 38-40-42। ਆਈਟਮ ਨੰਬਰ 7, ਪ੍ਰਾਈਜ਼ ਪਏਗਾ 8520 ਰੁਪਏ, 8520। ਲਓ ਜੀ ਸੈਕਿੰਡ ਤੁਹਾਨੂੰ ਦਿਖਾ ਰਿਹਾ, ਥੋੜ੍ਹਾ ਜਿਹਾ ਪੈਟਰਨ ਚੇਂਜ ਆਏਗਾ ਉਹਦੇ 'ਚ। ਇਹ ਚਨੌਨ ਛਫੋਨ ਦੇ ਉੱਤੇ ਆਈਟਮ ਜਿਹੜੀ, ਚਨੌਨ ਛਫੋਨ ਦੇ ਵਿੱਚ ਇਹ ਇਜ਼ਾਫਾ ਆਏਗਾ ਕਲੀਆਂ ਵਾਲਾ, ਕਾਫੀ ਫਲੇਅਰ ਹੁੰਦਾ ਨੀਚੇ ਉਹਦਾ, ਕਾਫੀ ਫਲੇਅਰ ਹੁੰਦਾ ਕਲੀਆਂ ਦੇ ਵਿੱਚ ਸਾਰਾ। ਇਸ ਤਰ੍ਹਾਂ ਇਹ ਨੀਚੇ ਬਾਰਡਰ ਆ ਗਿਆ, ਉਹਦੇ ਉੱਪਰ ਜ਼ਿਗਜ਼ੈਗ ਐਮਬਰਾਇਡਰੀ ਆ ਗਈ, ਨਾਲ ਬੂਟਾ ਆ ਗਿਆ ਇਸ ਤਰ੍ਹਾਂ, ਅਤੇ ਨਾਲ ਸ਼ਰਟ ਆਈ ਇਸ ਤਰ੍ਹਾਂ। ਇਹ ਤਿੰਨ ਬੂਟੇ ਆ ਗਏ ਇਸ ਤਰ੍ਹਾਂ, ਨੀਚੇ ਬਾਰਡਰ ਆ ਗਿਆ, ਉੱਪਰ ਨੈਕ ਸੈਟਿੰਗ ਆ ਗਈ, ਫਰਿੱਲ ਵਾਲੀ ਬਾਜ਼ੂ ਆ ਗਈ, ਚਨੌਨ ਛਫੋਨ ਦਾ ਪੂਰਾ ਕੋਨਸੈਪਟ ਹੈ, ਅਤੇ ਚੁੰਨੀ ਵੀ ਨਾਲ ਇਹਦੇ ਚਨੌਨ ਛਫੋਨ ਦੀ ਆ, ਚਾਰੇ ਪਾਸੇ ਨਾ ਚੁੰਨੀ ਛਫੋਨ ਦੀ ਆ, ਚਨੌਨ ਛਫੋਨ ਦਾ ਪੂਰਾ ਸੂਟ ਆਏਗਾ, ਪਿਓਰ ਛਫੋਨ ਦੀ ਚੁੰਨੀ ਹੈ, ਚਾਰੇ ਪਾਸੇ ਬਾਰਡਰ ਐਮਬਰਾਇਡਰੀ ਹੈ, ਆਹ ਲੁੱਕ ਆਏਗੀ, ਬਹੁਤ ਪਿਆਰਾ ਕਲਰ ਹੈ ਜੀ ਅਲੱਗ, ਗ੍ਰੀਨ ਕਲਰ ਹੈ ਜੀ, ਲਾਈਟ ਗ੍ਰੀਨ ਕਲਰ ਹੈ, ਬਲੂ ਗ੍ਰੀਨ ਜਿੱਦਾਂ ਹੁੰਦਾ ਨਾ, ਸਮਰਿਸ਼ ਕਲਰ। ਆਈਟਮ ਨੰਬਰ 8, ਪ੍ਰਾਈਜ਼ ਪਏਗਾ 5360 ਰੁਪਏ ਦਾ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੁਮਾਰ ਜੀ ਸਤਿ ਸ਼੍ਰੀ ਅਕਾਲ ਜੀ, ਮੁਨੀਸ਼ ਜੀ ਸਤਿ ਸ਼੍ਰੀ ਅਕਾਲ ਜੀ, ਕੁਲਦੀਪ ਕੌਰ ਜੀ ਸਤਿ ਸ਼੍ਰੀ ਅਕਾਲ ਜੀ, ਬਬੀਤਾ ਜੀ ਸਤਿ ਸ਼੍ਰੀ ਅਕਾਲ। ਲਓ ਜੀ ਤੁਹਾਨੂੰ ਇੱਕ ਦੋ ਪੀਸ ਕੋਟਨ ਦੇ ਵਿੱਚ ਆਉਣੇ ਆ, ਬਾਕੀ ਸਾਰੇ ਕੋਟਨ ਨੇ, ਬਾਕੀ ਪਿਓਰ ਕੋਟਨ ਦੇ ਵਿੱਚ ਆਈਟਮ ਆ ਗਈਆਂ। ਦੇਖੋ ਜੀ ਇਹ 'ਚ ਸਟੇਟ ਸ਼ਰਟ ਦੇ ਨਾਲ ਆਈਟਮ ਆਏਗੀ, ਨੀਚੇ ਗਰਾਰਾ ਆਏਗਾ, ਪਿਓਰ ਜੈਪੁਰ ਦੀ ਆਈਟਮ ਹੈ ਜੀ, ਇਹਨੂੰ ਬੋਲਦੇ ਨੇ ਡਾਬੂ ਪ੍ਰਿੰਟਸ। ਇਹ ਗਰਾਰਾ ਆਏਗਾ, ਦੋ ਤਰ੍ਹਾਂ ਦੀ ਕਲੀ ਹੈ, ਇੱਕ ਆਈ ਕਲਮਕਾਰੀ ਕਲੀ ਇਸ ਤਰ੍ਹਾਂ, ਇੱਕ ਡਾਬੂ ਪ੍ਰਿੰਟ ਦੀ ਕਲੀ ਆ ਜਾਏਗੀ ਇਸ ਤਰ੍ਹਾਂ, ਛੋਟੀ ਵੱਡੀ ਬੂਟੀ ਵਾਲਾ, ਨੀਚੇ ਬਾਰਡਰ ਆ ਗਿਆ, ਵਿੱਚ ਗੋਟੇ ਸੈਟਿੰਗ ਆ ਗਈ, ਨਾਲ ਸਟੇਟ ਸ਼ਰਟ ਆਏਗੀ ਇਹਦੇ।
ये सैमी स्टिच है बेटे, यदि शर्ट सैमी स्टिच है, लोअर फुली स्टिच है। आ देखो चीज़ देखो कितनी प्यारी है, प्रिंटिंग देखो तुम ना, ये सारी डाबू प्रिंट है, नीचे बॉर्डर आ गया, गोटे की सैटिंग आएगी, उपर कुर्ता पट्टी नैक आएगा, फुल बाजू बन गए। नाले दे दुपट्टा बहुत प्यारा जी, दुपट्टे के पल्ल उ दो तरह की प्रिंटिंग सेम उस ही आ गई, बॉर्डर आ गया उत्ते, गोटा आ गया नाल कॉर्नर से हैंगिंग आ गई, बहुत प्यारा कॉन्सैप्ट है। कॉटन के जी अला प्योर मल्स कॉटन है, नाल सेम उस ही कॉटन की चुनी आएगी। ये नीचे देखो लोअर रेडी है, दुपट्टा तैयार है, शर्ट तुम अपनी मर्जी ने स्टिच करानी है, साइज़ वही 38, 40, 42, 44, आप 46 तक भी बना सकते हैं, समरिच आइटम है। आइटम नंबर 9 है जी, 9 नंबर आइटम है, प्राइस पेगा 3300 रुपये का। ये जो पता दो कलर शो कर रहे हैं, दोने कलर बहुत सोहने ने, ये एक सेगा ऑफ वाइट के नाल ब्लू, जो तुम्हें पहला दिखाया हूँ आएगा ऑफ वाइट के नाल ग्रीन, मेहंदी ग्रीन, बूटी का कॉन्सैप्ट आएगा, कलमकारी प्रिंट आएगा, नीचे बॉर्डर आएगा सारा, ठीक है। इस तीन यह भी गरारे के ही है जी, कलर कंट्रास्ट बहुत प्यारा, समरिच भी है और रिच लुक भी है जी, सारा शर्ट के घेरे से बॉर्डर चाकों के उत्ते पूरी प्रिंटिंग पेस्टिंग आएगी, उपर कुर्ता पट्टी नैक आ जाएगा, इस तीन बाजू से नीचे बॉर्डर आ गया, यह भी नीचे लोअर फुली स्टिच है, शर्ट सैमी स्टिच है, दुपट्टा नाल रेडी है जी, इस तरह इन दुपट्टा कॉटन के दो जी। प्राइस का की निकलिया, आइटम नंबर आज की वीडियो की 10 है, प्राइस पेगा 3300 रुपये का सिर्फ जी। चलो जी वो जी एक प्योर लिलन के आइटम आएगी, इस तरह ये प्योर लिलन के उत्ते सारी एम्ब्रायडरी है जी, देखो इस तरह यह सारा वोवन के सारा एम्ब्रायडरी वाली लेस हैगी, नीचे कड़दाने वाली लेस है, यह सारा वोवन के कॉन्सैप्ट होंगे सारा, यदा देखो सारा नीचे प्रॉपर लाइनिंग देकर बनया, नीचे ये स्ट्रेट प्लाजो आएगा, नाल ये शर्ट बहुत सोहनी प्योर लिलन के उत्ते है, थोड़े जे मतलब जिमें ना अजकल कुड़िया ने ऑफिस वेयर चीज़ा पानिया होंदिया ने, तो उस तरह चीज़ है ये, देखो बहुत सोहना कॉन्सैप्ट है, चाकों के उत्ते बॉर्डर आ गया, यह उपर सारा वोवन का कॉन्सैप्ट है, सारा खड्डी का कॉन्सैप्ट होंगे जी, अला आ लुक आएगी पूरे आर्टिकल की, यह विदाउट दुपट्टा कॉन्सैप्ट है, गर्लिश के आइटम है, प्योर कॉटन के उत्ते रेडी टू वेयर आइटम है जी, आइटम नंबर 11, प्राइस पेगा 4440 रुपये। ये मेरे को तीन डिजाइन तुम्हें शो कर रहे हैं, तीन डिजाइन बहुत सोहने ने, ये एक सीगा लाइट ग्रीन कलर, दूजा आएगा ऑफ वाइट, और सारी वोवन का कॉन्सैप्ट है जी, एक्चुअली पहला कुल्लू बॉर्डर बोलते होंगे से, सारा वीविंग कॉन्सैप्ट होंदा है, नीचे कड़दाने का बॉर्डर आ गया, उपर शीशे की लेस आएगी, तो जिस तरह शर्ट आएगी पैनल के नीचे गर बराबर उड़े, जिस तरह शर्ट आएगी, यह दूसरा पैटर्न आ गया जी, ला पैनल के उत्ते सारा बॉर्डर आ गया ना, सारा पेस्टिंग के उपर नैक सैटिंग आ गई, फुल बाजू आ गई, विदाउट दुपट्टा गर्लिश कॉन्सैप्ट है जी, ला आइटम नंबर 12, प्राइस पेगा यह 4440, ये दूजे वाले दिन आ गया, ठीक है जी, तुम तीसरा दिन होर दिखा रहे हैं, इस वो भी ऑफ वाइट उत्ते रानी कलर के आइटम है, बहुत प्यारे कॉन्सैप्ट ने जी, टोटल चीज़ा साढ़े को डिफरेंट होंगे जी। मनदीप कौर जी, सत श्रीकाल जी, रंधावा साहब लो जी, देखो तीसरा आर्टिकल आ गया, ये सारा वोवन के कॉन्सैप्ट है सारा, ये देखो वीविंग है सारी, ये जिदा प्योर दाला मदियाँ ना खड्डी दी, उस तरह बहुत कॉस्टली वीविंग के फैब्रिक होंगे ने, प्योर रियोन का बेस हों, लिलन रियोन के कपड़ा भी बहुत फाइन क्वालिटी है, टाटा मिल की कॉटन है, कपड़ा बहुत अच्छा है, उपर वी शेप नैक आएगा, इस तरह लेसिस के नाल यह फुल बाजू आ गई, यह भी विदाउट दुपट्टा कॉन्सैप्ट है जी, ला आइटम नंबर 13, प्राइस पेगा 4830। चलो जी अगे लो जी, अजक येलो कलर बहुत चल रही है जी, ये डिजिटल के आइटम आई है, ये नीचे डिजिटल प्रिंट के प्लाजो आएगा, और सिर्फ गोटे की सैटिंग है बस, यह प्लाजो आएगा सारा डिजिटल प्रिंट के, उपर शर्ट आएगी सॉफ्टी कॉटन के, ये नीचे सारा बॉर्डर आएगा प्रिंटिंग का, और ये गोटे पत्ती का काम आएगा, शीशे का आएगा, सारा बॉर्डर आ गया उपर, तो यह लोंग पैनल के आएगा सारा, इस जो सेंटर जो है होल्स ने सारे, इस तरह चिकनकारी के आ लुक आएगी पूरे आर्टिकल की, नाल इस तरह ही दुपट्टा आएगा, ये ऑर्गेंजा का दुपट्टा कंट्रास्ट दुपट्टा आएगा, गाजरी पिंक कलर के
बहुत प्यारा आर्टिकल है, जिवें तुसीं येलो कलर बाय करना चाहते हैं तो पीस बिल्कुल एक्सक्लूसिव है कॉटन के। 14 नंबर आइटम 4450 रुपये जी का जी, तुम्हें वाइट ब्लैक के आइटम आ रहे हैं, ऑफ वाइट के मल्टी दुपट्टे बहुत एक्सक्लूसिव ही आई कॉटन लाइफ हैंगर करते। ये नीचे आएगी धोती सलवार आएगी कॉटन के, इस तरह जी हाँ देखो इस तरह धोती सलवार आएगी इस तरह नीचे जी, ते नाले दे आएगी लोंग शर्ट बहुत एक्सक्लूसिव प्योर कॉटन के आइटम जी, फुली स्टिच बॉटम आएगी नाले दी शर्ट आएगी इस तरह ये भी कॉटन के सारा नीचे लटकन दिते ने, इस मतलब हल्का जहा फ्रंट तो शॉर्ट आएगी, ये टेल स्टाइल आइटम आएगी इस तरह हल्का जहा फ्रंट तो शॉर्ट है राउंडिंग दे विच, बैक तो हल्का जहा स्ट्रेट लोंग आएगा। ये नैक उत्ते टोटल शीशे का कम है न्योन कलर के फरोसी क्रीम हॉट पिंक ते पिंक कलर के नाल, इस तरह ही फुल बाजू की ऑप्शन नाल दुपट्टा मल्टी आएगा सेम उस कलर के जिस कलर की न्योन के शीशे लगे ने विच। देखो कॉटन के भी साढ़े को एक्सक्लूसिव मिलेगा मैडम जी, बिल्कुल एक्सट्रा चीज़ा होंगे ने। आइटम नंबर 15 प्राइस पेगा 4450 रुपये जी। लॉजिक क्या भी कॉन्सेप्ट आएगा वाइट एंड ब्लैक के, नीचे गरारा आएगा हाँ देखो सारा गरारा आएगा, पहला नीचे था लेस आएगी ब्लैक कलर की, फिर प्रिंटिंग के एक बॉर्डर आ गया, फिर वो उपर लेस आ गई वाइट की, फिर ब्लैक कलर के उपर लेस आएगी, फिर वो वाइट लेस के प्रिंटिंग का कॉन्सैप्ट आएगा। ये शर्ट आएगी प्योर लिलन के, फुली स्टिच कॉन्सैप्ट है प्योर लिलन का फैब्रिक है, नीचे वाइट लेस आएगी कॉटन के नाल हैंगिंग दिते ने, फिर उपर बॉर्डर आ गया उपर नैक के हल्की जी एम्ब्रायडरी है वाइट तो ब्लैक परल की नाल नाल हल्का शीशा सैट किया आया, बिल्कुल एक्सक्लूसिव कॉटन की वीडियो तुम्हें दिखा रहे हैं। लास्ट वाले पीस सारे गए देखो दुपट्टा जॉर्जेट ऑर्गेंजा की चुन्नी है नाल चारे पासे बॉर्डर है, दुपट्टा भी आएगा वाइट एंड बैक के लेसिस के नाल। दियो जी प्राइस की आइटम नंबर 16 प्राइस यदा पएगा अपन सिर्फ 4780 रुपये जी। नैक्सट चलो जी, लो जी तुम पाकिस्तानी के नवा कॉन्सैप्ट लॉन्च होया मेरे को, पाकिस्तानी प्रिंट के हैरम बॉटम बन के आई पहला सारी इस तरह धोती सलवार के बिल्कुल साढ़े को एक्सक्लूसिव मिलेगा। देखो ये सारा पाकिस्तानी प्रिंट है नालों के उपर आएगी लोंग शर्ट के नाल श्रग आएगी, बिल्कुल नवा आर्टिकल है इस तरह उपर लोंग शर्ट आएगी इस तरह ही पाकिस्तानी प्रिंट के ही फुल स्टिच उपर आएगी श्रग ये साटन जॉर्जेट बिल्कुल नवा फैब्रिक लॉन्च हुई इस तरह नीचे हैरम बॉटम उपर लोंग शर्ट और उपर श्रग आएगी विद पाकिस्तानी प्रिंट हल्का हल्का लैदर गोटे की सैटिंग के नाल विदाउट दुपट्टा कॉन्सैप्ट हों रेडी टू वेयर आइटम। आइटम नंबर 17 प्राइस पेगा 6430 रुपये जी। ये भी दो कलर तुम शो करा जी, ये है येलो कलर दूजा है मेहंदी कलर, आ चीज़ आएगी दूजा मेहंदी कलर आ गया इस तरह उपर सेम बॉर्डर आ गया इस तरह ही नाल उपर श्रग लोंग शर्ट के श्रग आएगी पाकिस्तानी प्रिंट के बिल्कुल नवी आइटम नवा बेस लॉन्च हुई है साटन जॉर्जेट। आ देखो प्रिंटिंग देखो कितनी प्यारी है, यह पूरी शर्ट आएगी सिर्फ नीचे बॉर्डर हल्का जहा तो उपर श्रग आएगी इस तरह लोंग श्रग के नाल, तो जिन्ना भी तुम प्रिंट देख रहे हो और हल्की हल्की आउटिंग आएगी गोटे की तो लैदर के नाल नाल आलुक आएगी पूरे आर्टिकल की फुल बाजू का कॉन्सैप्ट। आइटम नंबर 18 प्राइस पेगा 6430 रुपये जी। लो जी क्या कॉन्सैप्ट आएगा वन पीस के आइटम आई है प्योर मसलीन के उत्ते है मोव कलर के डार्क मोव कलर के नीचे फ्रिल आएगा सारी बॉर्डर के इस तरह ये उपर जो सेंटर प्रिंटिंग आएगी सारी डिजिटल प्रिंट आएगा ये उपर जो योग आएगा और हल्की हल्की आउटिंग आएगी सिर्फ तिले की और शीशे की साइडा उत्ते आएगा बांदरी प्रिंट साइज 38-40 वाली बनेगा प्योर मसलीन के उत्ते आइटम आई जी अली रेडी टू वेयर आइटम है वन पीस के आइटम है। आइटम नंबर 19 प्राइस पेगा सिर्फ 3000 रुपये बिल्कुल एक्सक्लूसिव कलर आई वाला और जी तुम तीन दिखावे कॉटन के ड्रैसिस जिमें लोंग चल रही बड़े खड़ा होकर दिखा पीस दुपट्टा दो बोली दिखा के एक कॉटन के ड्रैस आई मेरे को वन पीस के इस तरह ही आ रही एक सैकंड टाइम बिक्री आ गई एक आइटम आई सी तो 2 महीने पहला आइटम आई सी
ਇਹ ਪਿਓਰ ਕੋਟਨ ਦੇ ਵਿੱਚ ਹੈ, ਉੱਪਰ ਜਿਹੜਾ ਯੋਗ ਆਏਗਾ ਇਸ ਤਰ੍ਹਾਂ ਪ੍ਰਿੰਟਿੰਗ ਆਏਗੀ, ਉਹਦੇ 'ਤੇ ਗੋਟੇ ਪੱਟੀ ਦਾ ਕੰਮ ਆਏਗਾ, ਇਸ ਤਰ੍ਹਾਂ ਹੀ ਬਾਜ਼ੂ ਆਏਗੀ, ਠੀਕ ਹੈ ਜੀ। ਇਹਦਾ ਇਹਦੇ 'ਚ ਨੀਚੇ ਰੇਬ ਸ਼ਰਟ ਆਉਂਦੀ ਹੈ, ਇੱਥੋਂ ਸਾਰੀ ਰੇਬ ਕਟਿੰਗ ਆਉਂਦੀ ਹੈ, ਉਹਦੇ ਨੀਚੇ ਇਸ ਤਰ੍ਹਾਂ ਬੂਟੇ ਆਉਣਗੇ, ਕਲੀਆਂ ਨਹੀਂ ਹੁੰਦੀਆਂ ਰੇਬ ਕਟਿੰਗ ਦੇ ਵਿੱਚ, ਸਾਰੇ ਬੂਟੇ ਨੇ ਇਸ ਤਰ੍ਹਾਂ ਹੀ ਇਹਦੇ 'ਚ। ਆਹ ਦੇਖੋ ਨਾ, ਰੇਬ ਕਟਿੰਗ ਦਾ ਜੁਆਇੰਟ ਦਿੱਤਾ ਹੋਇਆ, ਨੀਚੇ ਬੋਰਡਰ ਆ ਗਿਆ, ਨਾਲ ਸੇਮ ਇਹਦੀ ਬੈਕ ਆਏਗੀ ਇਸ ਤਰ੍ਹਾਂ। ਕਰੋ ਜੀ ਫਰੰਟ, ਅਤੇ ਨਾਲ ਖੋਲੋ ਦੁਪੱਟਾ, ਬਿਲਕੁਲ ਐਕਸਕਲੂਸਿਵ ਪਿਓਰ ਕੋਟਨ ਦੇ ਵਿੱਚ ਆ, ਸਾਈਜ਼ ਉਹ 38-40-42 ਬਣੇਗਾ ਆਪਾਂ ਨੂੰ, ਨਾਲ ਦੁਪੱਟਾ ਵੀ ਇਹਦੇ 'ਚ ਮਲਸ ਕੋਟਨ ਦਾ ਦੁਪੱਟਾ ਨਾਲ ਦਿਸਦਾ ਜੀ, ਇਹ ਨਾਲ ਦੁਪੱਟਾ ਹੈਗਾ। ਦਿਓ ਜੀ ਪ੍ਰਾਈਜ਼ ਕੀ ਨਿਕਲਿਆ ਬੇਟੇ, ਆਈਟਮ ਨੰਬਰ ਅੱਜ ਦੀ ਵੀਡੀਓ ਦੀ 20 ਆ, ਪ੍ਰਾਈਜ਼ ਪਏਗਾ ਸਿਰਫ ਅਤੇ ਸਿਰਫ ਇਹਦਾ ਕਰੀਮ ਦੇ ਉੱਤੇ ਲਾਈਟ ਬਲੂ ਅਤੇ ਗ੍ਰੀਨ ਦੀ ਪ੍ਰਿੰਟਿੰਗ, ਆਈਟਮ ਨੰਬਰ 20, ਪ੍ਰਾਈਜ਼ ਪਏਗਾ ਸਿਰਫ 3220 ਰੁਪਈਏ। ਲਓ ਜੀ, ਤੁਹਾਨੂੰ ਦੋ ਪੀਸ ਇਹਦੇ ਹੋਰ ਦਿਖਾਉਣੇ ਨੇ, ਬਿਲਕੁਲ ਐਕਚੁਅਲੀ ਆਈਟਮ ਰਿਪੀਟ ਕਰ ਰਿਹਾ, ਲੇਕਿਨ ਕਾਫੀ ਦੇਰ ਬਾਅਦ ਆਈਟਮ ਸਾਡੇ ਕੋਲ ਆਈ ਹੈ ਜਿਹੜੀ, ਲੇਕਿਨ ਪਹਿਲੀ ਵਾਰ ਵੀ ਆਈਟਮ ਵਿਕਿਆ ਸੀ ਅਤੇ ਬਹੁਤ ਅੱਛਾ ਰਿਸਪੋਂਸ ਸੀਗਾ। ਇਹ ਕਲੀਆਂ ਦੇ ਵਿੱਚ ਆਏਗਾ, ਲੌਂਗ ਅਨਾਰਕਲੀ ਦੇ ਵਿੱਚ, ਕਾਫੀ ਡਿਮਾਂਡ ਰਹਿੰਦੀ ਕਸਟਮਰ ਦੀ ਕਿ ਸਾਨੂੰ ਅਨਾਰਕਲੀ ਦਿਖਾਓ ਜੀ ਕੋਟਨ ਦੇ ਵਿੱਚ। ਇਹ ਨੀਚੇ ਪਹਿਲਾਂ ਬਾਰਡਰ ਆਏਗਾ ਸਾਰਾ, ਫਿਰ ਉਹਦੇ 'ਚ ਪਲੇਨ ਬਾਰਡਰ ਦੇ ਕੇ ਉਹਦੇ ਉੱਤੇ ਲੈਦਰ ਪੱਤੀ ਦਾ ਕੰਮ ਆਏਗਾ, ਫਿਰ ਸਾਰਾ ਪਟੋਲਾ ਪ੍ਰਿੰਟ ਆਏਗਾ, ਫਿਰ ਲੈਦਰ ਪੱਤੀ ਦੇ ਨਾਲ ਪਟੋਲਾ ਪ੍ਰਿੰਟ, ਉੱਪਰੋਂ ਕਲੀਆਂ ਸ਼ੁਰੂ ਹੋਈਆਂ ਸਾਰੀਆਂ ਦੇਖੋ, ਇਸ ਤਰ੍ਹਾਂ ਇੱਕ ਕਲੀ ਆਏਗੀ ਕਲਮਕਾਰੀ ਦੀ, ਫਿਰ ਪਟੋਲਾ ਪ੍ਰਿੰਟ ਆਏਗਾ, ਇੱਕ ਆਏਗਾ ਜੀ ਵੈਜੀਟੇਬਲ ਪ੍ਰਿੰਟ ਸੀ ਇਸ ਤਰ੍ਹਾਂ ਜੀ ਨਾਲ, ਪੂਰੀਆਂ ਕਲੀਆਂ ਆਉਣਗੀਆਂ, ਉੱਪਰ ਯੋਗ ਆਏਗਾ, ਯੋਗ ਨਹੀਂ ਆਏਗਾ, ਸ਼ੋਲਡਰ ਤੋਂ ਕਲੀ ਸ਼ੁਰੂ ਹੁੰਦੀ ਹੈ ਜੀ ਇਸ ਤਰ੍ਹਾਂ, ਨਾਲ ਇਹਦੀ ਬੈਕ ਆਏਗੀ। ਇਹਦੇ ਵਿੱਚ ਇਹ ਲੋਅਰ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਸੈੱਟ ਕਰ ਲੈਣਾ, ਦੁਪੱਟੇ ਨਾਲ ਇਹਦੇ ਨਾਲ ਲੈਣੇ ਸਾਰੇ ਤੁਸੀਂ, ਪਿਓਰ ਮਲਸ ਕੋਟਨ ਦਾ ਦੁਪੱਟਾ, ਬਾਰਡਰ ਲੈਦਰ ਨਾਲ ਪ੍ਰਿੰਟਿੰਗ, ਐਕਸਕਲੂਸਿਵ ਪੀਸ, ਆਈਟਮ ਨੰਬਰ 21 ਹੈ ਜੀ, ਪ੍ਰਾਈਜ਼ ਇਹਦਾ ਪਏਗਾ ਸਿਰਫ ਅਤੇ ਸਿਰਫ 3750 ਰੁਪਈਏ ਜੀ। ਲਓ ਜੀ ਲਾਸਟ ਪੀਸ ਤੁਹਾਨੂੰ ਸ਼ੋਅ ਕਰ ਰਿਹਾ ਅੱਜ ਦੀ ਵੀਡੀਓ ਦਾ, ਨਤੀਜਾ ਨਾਰਕਲੀ ਹੈ ਵੀ, ਪੀਸ ਬਹੁਤ ਪਿਆਰਾ ਜੀ ਇਹਦਾ, ਇਹ ਵਿਦ ਲੋਅਰ ਆਈਟਮ ਆਈ ਹੈ ਜੀ ਇਹਦੀ, ਇਹ ਵੀ ਚੀਜ਼ ਬਹੁਤ ਸੋਹਣੀ, ਇਹਦੇ ਨਾਲ ਪਲਾਜ਼ੋ ਆਏਗਾ ਇਸ ਤਰ੍ਹਾਂ ਸਟੇਟ ਦੇ ਵਿੱਚ, ਪ੍ਰਿੰਟਿੰਗ ਆਏਗੀ, ਨੀਚੇ ਫਰਿੱਲ ਆਏਗੀ ਸਾਰੀ ਇਸ ਤਰ੍ਹਾਂ। ਇਹ ਨਾਲ ਇਹਦੀ ਸ਼ਰਟ ਆਏਗੀ ਇਸ ਤਰ੍ਹਾਂ ਲੌਂਗ ਅਨਾਰਕਲੀ ਦੇ ਵਿੱਚ ਇਸ ਤਰ੍ਹਾਂ, ਇਹ ਸਾਰੇ ਇਹ 'ਤੇ ਨਾ ਚਾਰ ਤਰ੍ਹਾਂ ਦੀ ਫਰਿੱਲ ਦਿੱਤੀ, ਇੱਕ ਪਹਿਲਾਂ ਨੀਚੇ ਬਾਰਡਰ ਆਏਗਾ, ਉਹਦੇ ਉੱਪਰ ਗੋਟਾ ਸੈਟਿੰਗ ਆ ਜਾਏਗੀ, ਫਿਰ ਡੈਗਲਨ ਦੇ ਵਿੱਚ ਦੇ ਕੇ ਗੋਟਾ, ਉਹਦੇ ਉੱਤੇ ਰਾਊਂਡਿੰਗ ਪ੍ਰਿੰਟ ਆ ਜਾਏਗਾ, ਫਿਰ ਉਹਦੇ 'ਚ ਇਸ ਤਰ੍ਹਾਂ ਜੈਪੁਰੀ ਪ੍ਰਿੰਟ ਆ ਜਾਏਗਾ ਸਾਰਾ, ਫਿਰ ਉੱਪਰ ਬਾਂਧਨੀ ਸਟਾਈਲ ਦੇ ਨਾਲ ਫਿਰ ਜੈਪੁਰੀ ਪ੍ਰਿੰਟ, ਆਹ ਦੇਖੋ ਲੁੱਕ, ਉੱਪਰ ਜਿਹੜੀ ਬਾਡੀ ਆਏਗੀ ਉਹਦੇ 'ਤੇ ਸਾਰਾ ਆਊਟਿੰਗ ਆਏਗੀ ਸ਼ੀਸ਼ੇ ਦੀ, ਅਤੇ ਨਾਲ ਨਾਲ ਗੋਟੇ ਦੀ ਨਾਲ ਰੇਸ਼ਮ ਦੀ ਬੈਕ ਕੱਪੜੇ ਘੁਮਾਈ ਨਾ, ਨਾਲ ਇਸ ਤਰ੍ਹਾਂ ਇਹਦੀ ਬੈਕ ਆਏਗੀ, ਬਹੁਤ ਐਕਸਕਲੂਸਿਵ ਹੈ ਜੀ ਪੀਸ ਹੀ, ਮਤਲਬ ਇੱਕ ਇੱਕ ਦੋ ਦੋ ਪੀਸ ਨੇ, ਬਹੁਤ ਰੀਜ਼ਨੇਬਲ ਨੇ ਔਰ ਬਿਲਕੁਲ ਐਕਸਕਲੂਸਿਵ ਹੈ, ਵਿਦ ਪਲਾਜ਼ੋ ਨਾਲ ਲੌਂਗ ਸ਼ਰਟ ਦੇ ਨਾਲ, ਅਤੇ ਕੋਟਨ ਦਾ ਹੀ ਨਾਲ ਦੁਪੱਟਾ, ਟੂ ਟੋਨ ਦੇ ਵਿੱਚ ਨਾਲ ਦੁਪੱਟਾ ਆਏਗਾ ਗ੍ਰੇ ਐਂਡ ਗ੍ਰੀਨ ਦੇ ਵਿੱਚ। ਲਓ ਜੀ ਆਹ ਲੁੱਕ ਆਏਗੀ ਆਈਟਮ ਦੀ ਪੂਰੀ। ਲਓ ਜੀ ਅੱਜ ਤੁਹਾਨੂੰ ਮੈਂ ਦਿਖਾਇਆ ਤਕਰੀਬਨ 22 ਪੀਸ ਸੀਗੇ ਜੀ, ਆਈਟਮ ਨੰਬਰ ਇਹ 22 ਹੈ, ਇੱਕ ਪੀਸ ਤੁਹਾਨੂੰ ਹੋਰ ਦਿਖਾਵਾਂਗੇ ਲਾਸਟ ਦੇ ਵਿੱਚ, 22 ਆਈਟਮ ਨੰਬਰ ਆ, ਅਤੇ ਪ੍ਰਾਈਜ਼ ਇਹਦਾ ਪਏਗਾ ਸਿਰਫ 3870। ਲਓ ਜੀ ਮੇਰੇ ਕੋਲ ਇੱਕ ਵਨ ਪੀਸ ਗਾਊਨ ਦੇ ਵਿੱਚ ਆਈਟਮ ਆਈ ਹੈ ਪਿਓਰ ਜੋਰਜਟ ਉੱਤੇ, ਐਕਚੁਅਲੀ ਪਹਿਲਾਂ ਆਈਟਮ ਆਈ ਸੀ ਤਕਰੀਬਨ 7-8 ਹਜ਼ਾਰ ਦੀ ਰੇਂਜ 'ਚ, ਅੱਜ ਇਹਦੇ 'ਚ ਤਕਰੀਬਨ 12-13 ਪੀਸ ਆਏ ਨੇ, ਪਿਓਰ ਜੋਰਜਟ ਹੈ, ਨੀਚੇ ਪਹਿਲਾਂ ਲਿਊਰਿਕਸ ਜੋਰਜਟ ਆਏਗੀ, ਫਿਰ ਪ੍ਰਿੰਟਿੰਗ ਆਏਗੀ ਸਾਰੀ ਇਹਦੇ 'ਚ ਸੱਭਿਆਸਾਚੀ ਦਾ ਸਟਾਈਲ, ਫਿਰ ਇਹਦੇ 'ਚ ਕਲਮਕਾਰੀ ਪ੍ਰਿੰਟ ਆਏਗਾ, ਫਿਰ ਉੱਪਰ ਇੱਕ ਬਾਰਡਰ ਜਿਹੜੀ ਲੇਅਰ ਆਏਗੀ ਚਿਕਨਕਾਰੀ ਦੀ ਆਏਗੀ, ਫਿਰ ਉੱਪਰ ਆਏਗਾ ਬਾਂਧਨੀ ਪ੍ਰਿੰਟ, ਫਿਰ ਉੱਪਰ ਨੈਕ 'ਤੇ ਸਾਰੀ ਵਰਾਇਟੀ ਹੈ ਦੇਖੋ ਇਸ ਤਰ੍ਹਾਂ, ਨਾਲ ਇਸ ਤਰ੍ਹਾਂ ਹੀ ਬਾਜ਼ੂ ਬਣਗੀ। ਇਹ ਪਿਓਰ ਜੋਰਜਟ ਦੇ ਵਿੱਚ ਹੈ, ਸਾਈਜ਼ ਉਹੀ ਆਪਾਂ ਨੂੰ ਮਿਲੇਗਾ ਤਕਰੀਬਨ 38-40 ਦੇ ਆਸ ਪਾਸ, ਬੈਕ ਬੜੇ ਕਹਾਂ ਜਿਹੜਾ ਬੈਕ ਦੁਆਰੇ ਬੈਕ ਇਹਦੀ ਪਲੇਨ ਆਏਗੀ ਇਸ ਤਰ੍ਹਾਂ। ਲਓ ਜੀ ਬਹੁਤ ਪਿਆਰਾ ਕੋਨਸੈਪਟ ਹੈ, ਸਿੰਗਲ ਪੀਸ ਆਇਆ ਜੀ ਇਹਦਾ, ਸੱਤ ਦੇ ਨਾਲ ਇਹਦੇ ਬੈਲਟ ਦੀ ਲੁੱਕ ਵੀ ਦਿੱਤਾ ਹੋਇਆ ਇਸ ਤਰ੍ਹਾਂ ਰਾਊਂਡਿੰਗ। ਦਿਓ ਜੀ ਪ੍ਰਾਈਜ਼ ਕੀ, ਆਈਟਮ ਨੰਬਰ 23 ਹੈ, ਪ੍ਰਾਈਜ਼ ਪਏਗਾ ਸਿਰਫ 3800 ਰੁਪਈਏ ਜੀ। ਲਓ ਜੀ ਇਹ ਮੈਂ ਤੁਹਾਨੂੰ ਦਿਖਾਇਆ ਅੱਜ ਤਕਰੀਬਨ 23 ਪੀਸ ਸੀਗੇ ਬਿਲਕੁਲ ਨਵੇਂ, ਅਤੇ ਇਹਨਾਂ ਵਾਸਤੇ ਨੰਬਰ ਤੁਸੀਂ ਇੱਕ ਵਾਰੀ ਫਿਰ ਨੋਟ ਕਰ ਲਓ ਦੁਬਾਰਾ ਜੀ, ਇਹ ਸਟੋਰ ਦੇ ਨੰਬਰ ਨੇ, 3 ਨੰਬਰਾਂ 'ਤੇ ਵਟਸਐਪ ਚੱਲਦਾ। ਪਰਮਿੰਦਰ ਜੀ ਸਤਿ ਸ਼੍ਰੀ ਅਕਾਲ ਜੀ, ਕਰਨ ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਜੋ ਜੋ ਚੰਗਾ ਲੱਗਦਾ ਪਿੱਕ ਭੇਜ ਕੇ ਆਪਣੇ ਪੀਸ ਫਾਈਨਲ ਕਰ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।